ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜ੍ਹੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ। ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮਾਮਜਾ ਦੇਣ ਨੂੰ ਤਿਆਰ ਹਾਂ।
ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਜਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨੇ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਛ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ? ਕਿਉਂ ਸੰਗਰੂਰ ਦੇ ਵਿੱਚ ਵੱਖਰਾ? ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ, ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ, ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, MLA ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ ਇਹ 'ਚ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਛ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾ ਕੋਈ ਨਹੀਂ। ਉਨੇ ਹੀ ਜ਼ਬਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, MSP ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ,
ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ MSP ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ MSP ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ। ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਆ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ MLA ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ? ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ? ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ। ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ? ਪ੍ਰੋਗਰਾਮ 22 ਦਾ ਪੁਲਿਸ ਅਟੈਕ ਕਰ ਦੇ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ
ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ, ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਐ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਸ ਸੰਗਠਨ 'ਚ ਵੀ ਹੋਈ, ਵੀਕੇਯੂ ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ, ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਹੈ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਬਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਜਮਾ ਵੀ ਰੱਖਣਾ ਚਾਹੀਦਾ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ ਗਿਲਾ ਰੋਸਾ ਹੋਣਾ ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਹ ਆ ਰਿਹਾ। ਸਾਨੂੰ ਆਸ ਹੈ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ ਨੌਜਵਾਨ ਕਿੰਨੇ ਖੜੇ ਆਲੇ ਦਾਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ, ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਇਹ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ,
ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾ ਭਰਾਉਣੀਆਂ। ਜਦੋਂ ਡਾਂਗਾ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ
ਤੇ ਫਿਰ ਬੈਲੈਂਸ ਤਾਂ ਵਿਗੜਨੇ ਸੀ। ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ ਕਿ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ, ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ, ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ, ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ। ਲੀਡਰਸ਼ਿਪ ਦੇ ਤਾਂ ਕੋਈ ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ। ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, MLA ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ ਇਹ 'ਚ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਛ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲਣ ਨਾਲ, ਪੰਜਾਬ ਦੀ ਪਾਰਟੀ ਬਦਲਣ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜਾਵਰ ਹੈ। ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ। MSP ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ। ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ MSP ਲੈਣ ਦੇ ਹੱਕ 'ਚ ਨਹੀਂ ਪਰਦਾ ਮੁੱਖ ਮੰਤਰੀ ਪੰਜਾਬ ਦਾ। ਜੇ MSP ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ।
ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ। ਤੁਸੀਂ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ। ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਵਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ। ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬ ਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੀ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ। ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਹੁੰਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਦਾ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ। ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦੇ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ। ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਹਾਂ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ? ਪ੍ਰੋਗਰਾਮ 22 ਦਾ ਪੁਲਿਸ ਅਟੈਕ ਕਰਦੀ 21 ਨੂੰ। ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ। ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ। ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ। ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ, ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, ਵੀਕੇਯੂ ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ
ਤਾਂ ਸਾਡੇ ਆਪ 'ਚ ਵਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ, ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ, ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਦੇ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਐ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ, ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ, ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ
ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨੇ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ੍ਹ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜ੍ਹੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ?
ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਰੇ, ਲੀਡਰਸ਼ਿਪ ਦੇ ਤਾਂ ਕੋਈ ਜਿਹੜੀ ਮੂਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ ਹੋਏ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ ਅਸੀਂ ਮੰਨ ਲੈਂਦੇ, ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜਾਵਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਤੂੰ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ। ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਵਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਸਤੈਸੀ ਹੈ ਪੰਜਾਬ ਦਾ ਮੁੱਖ ਮੰਤਰੀ? ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ,
ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਹਾਂ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ। ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬ ਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੀ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ। ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਹੁੰਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਆ। ਬਿਲਕੁਲ ਬਿਲਕੁਲ। ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦੇ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ। ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੀ 21 ਨੂੰ। ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ। ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ। ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ। ਇੱਥੇ ਆ ਕੇ ਖੱਟਿਆ ਕੀ? ਦੇਖੋ ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ। ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, ਵੀਕੇਯੂ ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵੱਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ, ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ, 5,
ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ? ਦੇਖੋ, ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ। ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਦੇ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਐ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਸ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ
ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਜਸਵਿੰਦਰ ਸਿੰਘ ਜੀ। ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ 'ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ। ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ 'ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ 'ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ। ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ੍ਹ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ ਕਿ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਛ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਛ ਵੱਜੇ ਹੀ ਨਹੀਂ ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ।
ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ ਅਸੀਂ ਮੰਨ ਲੈਂਦੇ, ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ, ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਵੀ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜ਼ਬਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਕਿ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ। ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ
ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ। ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ ਜੇਕਰ, ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ। ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ, ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਆ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦੇ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ। ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੀ 21 ਨੂੰ। ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ। ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ। ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ। ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ, ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਸ ਸੰਗਠਨ 'ਚ ਵੀ ਹੋਈ, BKU ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਹਾਂ। ਅੱਜ ਵੀ ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵਖਰੇਵੇਂ ਮਤਭੇਦ ਮੁੱਦਿਆਂ ਦੇ, ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ, ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ, ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ
ਚੰਗਾ ਪੱਖ ਹੈ ਜਿਹੜਾ ਉਭਾਰਿਆ ਹੈ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ। ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਦੇ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਇਹ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗਣਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਸ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ
ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ ਤੇ ਆਊ, ਜ਼ਬਰ ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ 'ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ 'ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜ੍ਹੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ, ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਛ ਵੱਜੇ ਹੀ ਨਹੀਂ ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ 'ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ 'ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ? ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ,
ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ, ਇਦਾਂ ਦੀਆਂ ਗੱਲਾਂ ਕਰਦਾ। ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ, ਸਾਰੀ ਡਰਾਮੇਬਾਜ਼ੀ ਹੈ ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾ ਕੋਈ ਨਹੀਂ। ਉਨੇ ਹੀ ਜ਼ਬਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ, ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ, ਤੁਹਾਡੀ ਮੰਗ ਸੀ, ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ। ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ, ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ
ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਆ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੀ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲ ਨਹੀਂ ਹੁੰਦੀ ਹੈਗੀ, ਇਹ ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਸ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ, ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਹਾਂ। ਅੱਜ ਵੀ ਕੱਲ ਦਾ ਸੰਕੇਤ ਇਹ ਹੈ, ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ, ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ, ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ, ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਹ ਆ ਰਿਹਾ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦਾਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ, ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਐ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ
ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ ਜੀ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗਣਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਸ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ
ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ, ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮਾਮਜਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮਾਮਜਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ, ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ੍ਹ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ ਕਿ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ, ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ, ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ, ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ। ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਛ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਅਸੀਂ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਆ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ, ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ, ਸੱਚ ਨਹੀਂ ਹੈ।
ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ, ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜ਼ਬਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਹੈ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਵਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ। ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਹਾਂ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ?
ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੇ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲ ਨਹੀਂ ਹੁੰਦੀ ਹੈਗੀ, ਇਹ ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ 'ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ, ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਹੈ, ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ, ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ, ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਹ ਆ ਰਿਹਾ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦਾਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਇਹ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ, ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ।
ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗਣਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਸ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ
ਮਸਲੇ ਆ ਉਹ ਸੋਲਵ ਕਰਤੇ, ਮਾਮਜਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮਾਮਜਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ, ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ? ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ, ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਹੈ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ, ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, MLA ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ ਇਹ 'ਚ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਛ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜ਼ਬਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, MSP ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ।
ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ। ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ MSP ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ MSP ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ। ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਆ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਸਤੈਸੀ ਹੈ ਪੰਜਾਬ ਦਾ ਮੁੱਖ ਮੰਤਰੀ? ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ MLA ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ? ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ? ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ? ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੇ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ, ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ
ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ, ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਸ ਸੰਗਠਨ 'ਚ ਵੀ ਹੋਈ, BKU ਉਗਰਾਹਾਂ ਦੇ ਵਿੱਚੋਂ ਜੀ 'ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ, ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਹਾਂ। ਅੱਜ ਵੀ ਕੱਲ ਦਾ ਸੰਕੇਤ ਇਹ ਹੈ, ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ, ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ, ਕੋਈ ਇੱਕ ਦੋ ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਹ ਆ ਰਿਹਾ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦਾਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ, ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਐ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ, ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀ ਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀ ਦੇ ਆ।
ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜ੍ਹੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਗੱਲਬਾਤ ਚੱਲਦੀ
ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ। ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ ਕਿ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ, ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ, ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ, ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ। ਲੀਡਰਸ਼ਿਪ ਦੇ ਤਾਂ ਕੋਈ ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਅਸੀਂ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਆ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, MLA ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ ਇਹ 'ਚ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਛ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲਣ ਨਾਲ, ਪੰਜਾਬ ਦੀ ਪਾਰਟੀ ਬਦਲਣ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜ਼ਬਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, MSP ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ MSP ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ MSP ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ।
ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ। ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਆ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਵਾਸਤੇ ਐਸੀ ਹੈ ਪੰਜਾਬ ਦਾ ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ। ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੇ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਸ ਸੰਗਠਨ 'ਚ ਵੀ ਹੋਈ, BKU ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਕੇ ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ, ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ,
ਉਸੇ ਅੱਜ ਹੁਣ ਤੁਸੀਂ ਦੇਖੋ ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਹਾਂ ਅੱਜ ਵੀ। ਕੱਲ ਦਾ ਸੰਕੇਤ ਇਹ ਹੈ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਬਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ, ਕੋਈ ਇੱਕ ਦੋ ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਜਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ ਗਿਲਾ ਰੋਸਾ ਹੋਣਾ ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਹ ਆ ਰਿਹਾ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ ਨੌਜਵਾਨ ਕਿੰਨੇ ਖੜੇ ਆਲੇ ਦਾਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਦੇ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਐ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ, ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ, ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ,
ਫਿਰ ਹਾਲਾਤ ਜਦੋਂ ਵਿਗੜਦੇ ਹੋ ਜੀ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾ ਭਰਾਉਣੀਆਂ। ਜਦੋਂ ਡਾਂਗਾ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ੍ਹ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ,
ਫਿਰ ਹਾਲਾਤ ਜਦੋਂ ਵਿਗੜਦੇ ਆ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ, ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ, ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ। ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਆ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ, ਇਦਾਂ ਦੀਆਂ ਗੱਲਾਂ ਕਰਦਾ। ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ, ਸਾਰੀ ਡਰਾਮੇਬਾਜ਼ੀ ਹੈ ਇਹ 'ਚ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾ ਕੋਈ ਨਹੀਂ। ਉਨੇ ਹੀ ਜਾਬਰ ਹੈ। ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਵਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਸਤੈਸੀ ਹੈ ਪੰਜਾਬ ਦਾ ਮੁੱਖ ਮੰਤਰੀ?
ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ, ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ। ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ। ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ। ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੇ 21 ਨੂੰ। ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ। ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ। ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ, ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ 'ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ, ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ,
ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਜਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ? ਦੇਖੋ, ਗਿਲਾ ਰੋਸਾ ਹੋਣਾ ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਇਹ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗਣਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ
ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਜਸਵਿੰਦਰ ਸਿੰਘ ਜੀ। ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ ਐਮਐਸਪੀ ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ ਤੇ ਆਊ, ਜ਼ਬਰ ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ। ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ 'ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ 'ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ। ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ੍ਹ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਛ ਵੱਜੇ ਹੀ ਨਹੀਂ ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ
ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਅਸੀਂ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ, ਸਾਰੀ ਡਰਾਮੇਬਾਜ਼ੀ ਹੈ ਇਹ 'ਚ। ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾ ਕੋਈ ਨਹੀਂ। ਉਨੇ ਹੀ ਜ਼ਬਰ ਹੈ। ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ। ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ, ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ। ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ। ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਵਾਸਤੇ ਐਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਹਾਂ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਹਾਂ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ, ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ
ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ। ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ। ਤਾਂ ਹੁਣ ਤੱਕ ਨਹੀਂ ਕੋਈ ਬੰਨ, ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ, ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ। ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ। ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੇ 21 ਨੂੰ। ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ। ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ। ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ, ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਸ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ 'ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਹੈ, ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਬਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ, ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਜਮਾ ਵੀ ਰੱਖਣਾ ਚਾਹੀਦਾ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ, ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ
ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ। ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਦੇ ਵਿੱਚ ਲੜਿਆ ਜਾ ਰਿਹਾ ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਇਹ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਕੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਸ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ।
ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ ਤੇ ਆਊ, ਜ਼ਬਰ ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨੇ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਛ ਵੱਜੇ ਹੀ ਨਹੀਂ ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ? ਕਿਉਂ ਸੰਗਰੂਰ ਦੇ ਵਿੱਚ ਵੱਖਰਾ? ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮੁਆਵਜ਼ੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ
ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ, ਇਦਾਂ ਦੀਆਂ ਗੱਲਾਂ ਕਰਦਾ। ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ। ਦੇਖੋ, ਸਾਰੀ ਡਰਾਮੇਬਾਜ਼ੀ ਹੈ ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾ ਕੋਈ ਨਹੀਂ। ਉਨੇ ਹੀ ਜਾਵਰ ਹੈ। ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਪਰਦਾ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਯਾਵਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਕਿ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ। ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਆ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ, ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬ ਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ, ਤੁਹਾਡੀ ਮੰਗ ਸੀ, ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ। ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ? ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ, ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ।
ਕੋਈ ਬੰਨ੍ਹ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ੍ਹ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ, ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਆ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਹਾਂ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੇ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ। ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ, ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ। ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਸ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਬਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ, ਅਫਸੋਸ ਇਸ ਕਰਕੇ ਨਹੀਂ, ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ, ਗਿਲਾ ਰੋਸਾ ਹੋਣਾ, ਉਹ ਸਾਨੂੰ ਐਂ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਹ ਆ ਰਿਹਾ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾ ਚੜ੍ਹਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ
ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਇਹ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਸ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ,
ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮਾਮਜਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮਾਮਜਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨੀ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ? ਕਿਉਂ ਸੰਗਰੂਰ ਦੇ ਵਿੱਚ ਵੱਖਰਾ? ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ, ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਅਸੀਂ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ, ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ।
ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਛ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲਣ ਨਾਲ, ਪੰਜਾਬ ਦੀ ਪਾਰਟੀ ਬਦਲਣ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜ਼ਬਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਪਰਦਾ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਕਿ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ। ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਹਾਂ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਹਾਂ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬ ਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ? ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ? ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ। ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਆ। ਬਿਲਕੁਲ ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ। ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਹਾਂ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ?
ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਪੁਲਿਸ ਅਟੈਕ ਕਰਦੇ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ, ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਬਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ, ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ ਗਿਲਾ ਰੋਸਾ ਹੋਣਾ, ਉਹ ਸਾਨੂੰ ਐਂ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ, ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਇਹ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ, ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ।
ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ ਜੀ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਸ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ
ਮਸਲੇ ਆ ਉਹ ਸੋਲਵ ਕਰਤੇ, ਮਾਮਜਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮਾਮਜਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨੀ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਅਸੀਂ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਹੈ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ। ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, MLA ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ ਇਹ 'ਚ, ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਛ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜਾਵਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, MSP ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ।
ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ। ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ MSP ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ MSP ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ। ਕਿ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਵਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਹਾਂ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਹਾਂ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬ ਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ MLA ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੀ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ? ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ? ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਹੁੰਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਹਾਂ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ? ਪ੍ਰੋਗਰਾਮ 22 ਦਾ ਪੁਲਿਸ ਅਟੈਕ ਕਰਦੇ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ
ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ, ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, ਵੀਕੇਯੂ ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ, ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਬਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ, ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ, ਕੋਈ ਇੱਕ ਦੋ ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ, ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਦੇ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਇਹ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ, ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ, 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ।
ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਹੋ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜ੍ਹੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ 'ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ 'ਤੇ ਆਊ, ਜ਼ਬਰ 'ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਗੱਲਬਾਤ ਚੱਲਦੀ
ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨੇ ਸੀ। ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ ਕਿ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ, ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜ੍ਹੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ, ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ, ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ। ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਛ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, MLA ਦੇ ਨਾਲ, ਉਹ ਕਹਿੰਦੇ ਅਸੀਂ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ ਸਾਰੀ ਡਰਾਮੇਬਾਜ਼ੀ ਹੈ ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਛ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲਣ ਨਾਲ, ਪੰਜਾਬ ਦੀ ਪਾਰਟੀ ਬਦਲਣ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜਾਵਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, MSP ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰ ਤੋਂ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ MSP ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ।
ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ। ਤੁਸੀਂ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਆ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਵਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਸਤੈਸੀ ਹੈ ਪੰਜਾਬ ਦਾ ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬ ਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੀ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ? ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਹੁੰਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਆ। ਬਿਲਕੁਲ ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦੇ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ? ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੀ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ ਐਮਐਸਪੀ ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ, ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ, ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, ਵੀਕੇਯੂ ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ,
ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵੱਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ, ਕੋਈ ਇੱਕ ਦੋ ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ ਗਿਲਾ ਰੋਸਾ ਹੋਣਾ ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਐ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ, ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ, 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ, ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ,
ਫਿਰ ਹਾਲਾਤ ਜਦੋਂ ਵਿਗੜਦੇ ਹੋ ਜੀ, ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ, ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਕੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ ਤੇ ਆਊ, ਜ਼ਬਰ ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨੇ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ੍ਹ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ,
ਫਿਰ ਹਾਲਾਤ ਜਦੋਂ ਵਿਗੜਦੇ ਆ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ, ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ, ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ। ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ, ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ, ਸਾਰੀ ਡਰਾਮੇਬਾਜ਼ੀ ਹੈ ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜਾਵਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਯਾਵਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ
ਗੁਜਰਾਤ 'ਚ ਜਾਂਦੇ ਨੇ ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ। ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬ ਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ। ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ? ਗੱਲਾਂ ਬਾਤਾਂ ਨੇ। ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਬਿਲਕੁਲ। ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ। ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੀ 21 ਨੂੰ। ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ। ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ। ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ। ਇੱਥੇ ਆ ਕੇ ਖੱਟਿਆ ਕੀ? ਦੇਖੋ ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ। ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਅੱਜ ਵੀ। ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ ਅਫਸੋਸ ਇਸ ਕਰਕੇ ਨਹੀਂ, ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 19
100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ? ਦੇਖੋ, ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ, ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ, ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਵਿੱਚ ਲੜਿਆ ਜਾ ਰਿਹਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਐ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ
ਇੰਡੋਜ਼ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਜਸਵਿੰਦਰ ਸਿੰਘ ਜੀ। ਘਟਨਾ ਕੀ ਵਾਪਰਦੀ ਆ, ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ MSP ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ 'ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ ਤੇ ਆਊ, ਜ਼ਬਰ ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ। ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮੁਆਵਜ਼ਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮੁਆਵਜ਼ਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ 'ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ 'ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ। ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ ਕਿ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ? ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ, ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਝ ਵੱਜੇ ਹੀ ਨਹੀਂ ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ।
ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ, ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ। ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ। ਇਦਾਂ ਦੀਆਂ ਗੱਲਾਂ ਕਰਦਾ। ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਕਹਿੰਦੇ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ, ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ, ਸਾਰੀ ਡਰਾਮੇਬਾਜ਼ੀ ਹੈ ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲ ਨਾਲ, ਪੰਜਾਬ ਦੀ ਪਾਰਟੀ ਬਦਲ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜ਼ਬਰ ਹੈ। ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ। ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ। ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ। ਤੁਸੀਂ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇਸੀ ਹੈ ਪੰਜਾਬ ਦਾ ਮੁੱਖ ਮੰਤਰੀ? ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ, ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ
ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ ਹੈ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ, ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ। ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ। ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ, ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ, ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਦਾ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ। ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੀ 21 ਨੂੰ। ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ। ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ। ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ। ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ। ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲਣੀ ਹੁੰਦੀ ਹੈਗੀ ਹੈ, ਛਾਣ ਦਿੰਦੇ ਆ ਕੌਣ ਠੀਕ ਹੈ, ਕੌਣ ਗਲਤ ਹੈ, ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਸ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ ਦੇ ਉੱਤੇ ਸਾਰਿਆਂ ਦੇ ਬਿਆਨ ਆਏ, ਸਾਰੀਆਂ ਉਹ ਜਥੇਬੰਦੀਆਂ ਇੱਥੇ ਸ਼ਾਮਲ ਹੋਈਆਂ, ਜਿਨ੍ਹਾਂ ਦਾ ਅਸੀਂ ਬੜੇ ਤਹਿ ਦਿਲੋਂ ਸਵਾਗਤ ਵੀ ਕੀਤਾ ਕਿ ਸਾਂਝੀ ਲੜਾਈ ਹੈ, ਸੰਗ ਅਸੀਂ ਇਕੱਠੇ ਹਾਂ। ਅੱਜ ਵੀ ਕੱਲ ਦਾ ਸੰਕੇਤ ਇਹ ਕੋਈ ਗੱਲ ਨਹੀਂ, ਜੇ ਸਾਡਾ ਦੁਸ਼ਮਣ ਸਾਂਝਾ ਹੈ ਤਾਂ ਸਾਡੇ ਆਪ 'ਚ ਵਖਰੇਵੇਂ ਮਤਭੇਦ ਮੁੱਦਿਆਂ ਦੇ ਹੋਰ ਗੱਲਬਾਤ ਦੇ ਵੱਖ ਹੋ ਸਕਦੇ ਆ ਵਿਚਾਰਾਂ ਦੇ, ਪਰ ਲੜਾਈ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ। ਅਫਸੋਸ ਹੁੰਦਾ ਕਿ ਜੇ 2 ਮਹੀਨੇ 4 ਮਹੀਨੇ ਹੋਰ ਬੈਠ ਜਾਂਦੇ ਤਾਂ ਸ਼ਾਇਦ ਅੱਜ ਇਹ ਜਿਹੜੇ ਬਾਰ-ਬਾਰ ਅੰਦੋਲਨ ਆ ਉਹ ਨਾ ਕਰਨੇ ਪੈਂਦੇ। ਦੇਖੋ, ਅਫਸੋਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਸਾਰੀ ਸਿਆਣੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਉਹ ਸੋਚ ਸਮਝ ਕੇ ਲਿਆ, ਸਾਰਿਆਂ ਦੀ ਰਾਏ ਨਾਲ ਲਿਆ। ਕੋਈ 1-2 ਜਥੇਬੰਦੀਆਂ ਦਾ ਫੈਸਲਾ ਨਹੀਂ ਸੀ। ਅਸੀਂ ਜਿਹੜੇ ਲੀਡਰਾਂ ਦੀ ਅਗਵਾਈ ਦੇ ਵਿੱਚ ਉਸ ਘੋਲ ਨੂੰ ਲੜਿਆ, ਸਾਰਿਆਂ ਦੀ ਜਿੰਨੀਆਂ ਜਥੇਬੰਦੀਆਂ ਸਨ, ਤੇ ਉਹਨਾਂ ਦੀ ਇਸ ਗੱਲ ਨੂੰ ਜੇ ਉਹਨਾਂ ਨੇ ਕੋਈ ਫੈਸਲਾ ਲੈ ਲਿਆ, ਕਿਤੇ ਕੋਈ 100 ਦੀ ਜਗ੍ਹਾ ਸਾਨੂੰ 90% ਕੋਈ ਚੀਜ਼ ਮਿਲ ਗਈ, 10% ਘੱਟ ਵੀ ਮਿਲ ਗਈ 5, ਤਾਂ ਸਾਨੂੰ ਉਹਦੇ ਹਾਜ਼ਮਾ ਵੀ ਰੱਖਣਾ ਚਾਹੀਦਾ ਹੈ। ਅਸੀਂ ਤਸੱਲੀ ਪ੍ਰਗਟ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਗਿਲਾ ਹੈ ਉਹਨਾਂ ਜਥੇਬੰਦੀਆਂ ਤੇ ਜਿਹੜੀਆਂ ਆ ਕੇ ਇਲੈਕਸ਼ਨਾਂ ਦੇ ਵਿੱਚ ਖੜੀਆਂ ਹੋਈਆਂ, ਉਹਨਾਂ ਦੇ ਕਰਕੇ ਤੁਹਾਡੇ ਉੱਪਰ ਵੀ ਧੱਬਾ ਲੱਗਿਆ ਇੱਕ ਵੱਡਾ। ਦੇਖੋ, ਗਿਲਾ ਰੋਸਾ ਹੋਣਾ, ਉਹ ਸਾਨੂੰ ਐ ਲੱਗਦਾ ਵੀ ਦੇਖੋ ਲੋਕ ਫੈਸਲਾ ਇਸ ਗੱਲ ਦਾ ਖੁਦ ਹੀ ਉਹਨਾਂ ਨੂੰ ਦੇ ਦੇਣਗੇ। ਅਸੀਂ ਕਿਸੇ ਨੂੰ ਕਹੀਏ ਹੈ ਨਾ ਵੀ ਯਾਰ ਸਾਨੂੰ, ਅਸੀਂ ਤਾਂ ਕਿਉਂਕਿ ਇਹ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵੀ ਚੋਣਾਂ 'ਚ ਜਾਂਦੀਆਂ ਹੈਗੀਆਂ ਨੇ, ਬਹੁਤ ਸਾਰੀਆਂ ਨਹੀਂ ਜਾਂਦੀਆਂ, ਪਰ ਜਾਣ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਵੱਡੀ ਜਿਹੜੀ ਸੱਟ ਹੈ ਉਹ ਉਸ ਗੱਲ ਨੂੰ ਪੈ ਗਈ ਵੀ ਇਸ ਅੰਦੋਲਨ ਤੋਂ ਬਾਅਦ ਹੋਰ ਵੱਡੀਆਂ ਪ੍ਰਾਪਤੀਆਂ ਆਪਾਂ ਕਿੰਨੀਆਂ ਕਰ ਸਕਦੇ ਸੀ। ਉਹਨਾਂ ਦੇ ਵਿੱਚ ਖੜੋਤ ਜਿਹੜੀ ਆ ਗਈ
ਤਾਂ ਇਸ ਅੰਦੋਲਨ ਨੇ ਤੇ ਦੁਬਾਰਾ ਉਸ ਨੂੰ ਮਜ਼ਬੂਤ ਕਰਨ ਦਾ ਇੱਕ ਚੰਗਾ ਪੱਖ ਹੈ ਜਿਹੜਾ ਉਭਾਰਿਆ। ਸਾਨੂੰ ਆਸ ਹੈ ਕਿ ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਅੰਦੋਲਨਾਂ ਦੇ ਵਿੱਚ ਆਉਂਦੇ ਰਹਿੰਦੇ। ਨੌਜਵਾਨੀ ਟੁੱਟੀ ਆ, ਨੌਜਵਾਨੀ ਨੂੰ ਦੁਬਾਰਾ ਜੋੜਨ ਦੇ ਲਈ ਕੀ ਤਹਈਏ ਕਰੋਗੇ? ਜਥੇਬੰਦੀਆਂ ਦੇ ਵੱਲੋਂ ਕੀ ਤਹਈਏ ਹੋਣਗੇ? ਕਿਉਂਕਿ ਨੌਜਵਾਨੀ ਪਹਿਲਾਂ ਦੀ ਤਰ੍ਹਾਂ ਨਹੀਂ ਦਿਖ ਰਹੀ। ਦੇਖੋ, ਨਵਦੀਪ ਵਾਟਰ ਕੇਨਰ ਵਾਲਾ ਮੌਜੂਦ ਦੇਖ ਲਿਆ ਤੁਸੀਂ ਕੱਲ। ਇੱਥੇ ਤੁਸੀਂ ਆ ਬੈਠੇ ਨੇ, ਮਾਰ ਲਓ ਨਿਗਾਹ, ਨੌਜਵਾਨ ਕਿੰਨੇ ਖੜੇ ਆਲੇ ਦੁਆਲੇ। ਪੰਜਾਬ ਦੇ ਪੁੱਤ ਨੇ ਯਾਰ, ਜਦੋਂ ਉਹਨਾਂ ਨੂੰ ਦਿਸ਼ਾ ਠੀਕ ਮਿਲ ਗਈ ਕਿਉਂ ਨਹੀਂ ਆਉਣਗੇ? ਫਿਰ ਇਹੀ ਗੱਲ ਪੁਲਿਸ ਵਾਲਿਆਂ ਤੇ ਵੀ ਢੁਕਦੀ ਆ। ਪੁਲਿਸ ਵਾਲੇ ਵੀ ਤਾਂ ਪੰਜਾਬ ਦੇ ਪੁੱਤ ਨੇ, ਕਿਉਂ ਆਪਸ ਦੇ ਵਿੱਚ ਲੜਿਆ ਜਾ ਰਿਹਾ ਹੈਗਾ? ਇਹ ਪਾਲਿਸੀ ਹੈ, ਪਾਲਿਸੀਆਂ ਨੇ, ਸਮਝ ਜਾਣਗੇ ਕੋਈ ਨਹੀਂ ਆ ਜਾਊਗਾ। ਕਿਉਂਕਿ ਪੱਗਾਂ ਸਾਰੇ ਨਹੀਂ ਮਾੜੇ ਹੁੰਦੇ, ਸਿਰਾਂ ਤੇ ਪੱਗਾਂ ਉਹਨਾਂ ਦੇ ਆ, ਸਿਰਾਂ ਤੇ ਪੱਗਾਂ ਤਾਂ ਸਾਰੇ ਨਹੀਂ ਮਾੜੇ ਹੁੰਦੇ। ਇਹ ਸਰਕਾਰਾਂ ਦਾ ਪੈਂਤੜਾ ਜਦੋਂ ਸਮਝ ਗਏ ਵੀ ਸਾਨੂੰ ਆਪਸ ਦੇ ਵਿੱਚ ਲੜਾ ਰਹੇ ਆ, ਇੱਧਰ ਸਾਡੇ ਬਾਪੂ ਬੈਠਾ ਤੇ ਉੱਧਰ ਪੁੱਤ ਬੈਠਾ, ਐ ਸਾਡੇ ਪਰਿਵਾਰਾਂ 'ਚ ਉਹਨੇ ਸਮਝ ਜਾਣਗੇ। ਅਸੀਂ ਜਿਨ੍ਹਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਉਹਨੂੰ, ਉਸ ਦਾ ਵਿਰੋਧ ਕਰਦੇ ਆ, ਉਹਨੂੰ ਸਾਡਾ ਦੁਸ਼ਮਣ ਸਮਝਦੇ ਆ। ਜਿਹੜੇ ਅਟੈਕ ਕਰਦੇ ਆ ਰੋਟੀ ਲਈ ਕਰਦੇ ਆ, ਮਜਬੂਰੀਆਂ ਹੁੰਦੀਆਂ, ਬੜੀਆਂ ਵੱਡੀਆਂ ਮਜਬੂਰੀਆਂ ਨੇ। ਰੋਟੀ ਦੀ ਖਾਤਰ ਬਹੁਤ ਕੁਛ ਕਰਨੇ ਪੈ ਜਾਂਦੇ ਹੁੰਦੇ ਆ, ਜਿਸਮ ਵੇਚਣ ਤੱਕ ਮਜਬੂਰੀਆਂ ਆ ਜਾਂਦੀਆਂ। ਕੋਈ ਗੱਲ ਨਹੀਂ, ਸਮਾਂ ਆਏਗਾ ਵੀ ਸਮਝ ਆ ਜੀ। ਬਹੁਤ ਸ਼ੁਕਰੀਆ। ਤਾਂ ਇਸ ਵਕਤ ਅਸੀਂ ਲੌਂਗੋਵਾਲ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ, ਜਿਸ ਦੇ ਵਿੱਚ ਕਿਸਾਨ ਦੀ ਇੱਕ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ 32 ਕਿਸਾਨ ਜਥੇਬੰਦੀਆਂ ਦੇ ਲਗਾਤਾਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇਹ ਪੰਜਾਬ ਦਾ ਅੰਦੋਲਨ ਨਹੀਂ ਬਣ ਕੇ ਰਹਿੰਦਾ, ਹਰਿਆਣੇ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ, ਯੂਪੀ ਦੇ ਵਿੱਚੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕਰਿਆ ਜਾਂਦਾ ਤੇ ਲਗਾਤਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਤਸ਼ੱਦਦ ਇਹ ਦਰਸਾ ਰਿਹਾ ਕਿ ਕਿਸਾਨੀ ਖਤਰੇ ਦੇ ਵਿੱਚ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ ਕੀ ਨੁਕਸਾਨ ਕਰਨਾ ਸੀ? 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ। ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੇ ਅਸੀਂ ਮਾਮਲਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ। ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ? ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ? ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ? ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਤੇ ਇੰਡੋਸ ਟੀਵੀ ਦੇ ਨਾਲ ਇੱਕ ਵਾਰ ਫੇਰ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਪੰਜਾਬ ਦੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਕਿਸਾਨੀ ਦੇ ਸਿਰ ਤੇ ਖੜਾ। ਜੇਕਰ ਕਿਸਾਨੀ ਮਰ ਗਈ ਤਾਂ ਪੰਜਾਬ ਇਹ ਸਮਝੋ ਕਿ ਖਤਮ ਹੋ ਗਿਆ। ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਲੌਂਗੋਵਾਲ ਦੇ ਵਿੱਚ ਜੋ ਘਟਨਾ ਵਾਪਰੀ, ਸਾਰੇ ਦੇਸ਼ ਦੁਨੀਆ ਦੇ ਵਿੱਚ ਉਹ ਤਸਵੀਰ ਸੀ ਜਿਹੜੀ ਉਹ ਵਾਇਰਲ ਹੋਈ। ਤਾਂ ਅਸੀਂ ਗੱਲਬਾਤ ਕਰਨੀ ਚਾਹਾਂਗੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ। ਜਸਵਿੰਦਰ ਸਿੰਘ ਜੀ, ਘਟਨਾ ਕੀ ਵਾਪਰਦੀ ਆ? ਆਖਰ ਗੱਲਬਾਤ ਕੀ ਹੁੰਦੀ ਆ? ਲੌਂਗੋਵਾਲ ਦੇ ਵਿੱਚ ਇੱਕ ਕਿਸਾਨ ਆ ਜਿਹੜੀ ਉਸ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਲਗਾਤਾਰ ਜਥੇਬੰਦੀਆਂ ਦੇ ਵਿੱਚ ਜਿਹੜਾ ਰੋਹ ਆ ਉਹ ਪੈਦਾ ਹੋ ਜਾਂਦਾ।
ਅਸਲ ਦੇ ਵਿੱਚ ਨਾ 22 ਅਗਸਤ ਦਾ ਪ੍ਰੋਗਰਾਮ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਦਾ ਚੰਡੀਗੜ੍ਹ ਦੀ ਧਰਤੀ ਤੇ ਇੱਕ ਵੱਡਾ ਮੋਰਚਾ ਲਾਉਣ ਦਾ ਫੈਸਲਾ ਹੋਇਆ ਸੀ ਜੀ। ਉਹ ਮੋਰਚਾ ਦੋ ਮੰਗਾਂ ਨੂੰ ਮੁੱਖ ਰੱਖ ਕੇ ਲੱਗਿਆ ਸੀ। ਜਿਵੇਂ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ ਹੈ ਉੱਤਰੀ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜੀ, ਤੇ ਦੂਜਾ ਇਹ ਸੀ ਵੀ ਜਿਵੇਂ ਕੇਂਦਰ ਸਰਕਾਰ ਨਾਲ ਐਮਐਸਪੀ ਦੀ ਮੰਗ ਆਪਣੀ ਪੈਂਡਿੰਗ ਖੜੀ ਸੀ, ਉਹ ਤੇ ਕਾਨੂੰਨੀ ਗਰੰਟੀ ਦਾ ਸਵਾਲ ਸੀ। ਉਹ ਦੋ ਅਹਿਮ ਮੰਗਾਂ ਸਨ ਜਿਹੜੀਆਂ ਭਾਰਤ ਪੱਧਰ ਦੀਆਂ ਸਨ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ ਸਨ ਜੀ। ਉਹਨਾਂ ਮੰਗਾਂ ਤੇ ਮੋਰਚਾ ਤੈਅ ਕੀਤਾ ਸੀ ਤੇ ਇਸ ਤਰ੍ਹਾਂ ਦਾ ਨਹੀਂ ਸੀ ਵੀ ਸਰਕਾਰ ਇਸ ਤਰ੍ਹਾਂ ਦੇ ਅਟੈਕ ਤੇ ਆਊ, ਜ਼ਬਰ ਤੇ ਆਊ। ਜਾਣੀ ਉਹ ਮੋਰਚਾ ਤਾਂ ਹੋਣਾ ਸੀਗਾ 22 ਤਰੀਕ ਨੂੰ, 22 ਅਗਸਤ ਨੂੰ। ਪਰ ਸਵਾਲ ਇਹ ਹੈ ਵੀ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਨੇ, ਖਾਸ ਕਰਕੇ ਪੰਜਾਬ ਨੇ ਤਾਂ 21 ਤਰੀਕ ਨੂੰ ਸਾਡੇ ਤੇ ਅਟੈਕ ਕਰਤਾ। 21 ਤਰੀਕ ਨੂੰ ਕਿਹੜੇ ਲਾ ਐਂਡ ਆਰਡਰ ਦਾ ਮਸਲਾ ਸੀ ਵੀ ਅਸੀਂ ਜਾ ਕੇ ਕੋਈ 21 ਨੂੰ ਨੁਕਸਾਨ ਕਰਨਾ ਸੀ। 22 ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਚੰਡੀਗੜ੍ਹ ਜਾਣ ਦਾ। 21 ਤਰੀਕ ਨੂੰ ਆ ਕੇ ਜਿਵੇਂ ਕੋਈ ਵੱਡੇ ਸਮਗਲਰਾਂ ਦੇ ਘਰ ਘੇਰੀਦੇ ਆ, ਕੋਈ ਅੱਤਵਾਦੀਆਂ ਦੇ ਘਰ ਘੇਰੀਦੇ ਆ, ਇਸੇ ਤਰ੍ਹਾਂ ਹੀ ਸਾਡੀਆਂ ਲੀਡਰਸ਼ਿਪ ਭੈਣਾਂ ਨੇ, ਬਹੁਤ ਲੀਡਰਸ਼ਿਪ ਸ਼ਾਮਲ ਔਰਤਾਂ ਨੇ, ਸਾਡੇ ਕਿਸਾਨ ਲੀਡਰ ਨੇ, ਉਹਨਾਂ ਦੇ ਘਰ ਘੇਰ ਲਏ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਵੱਡੀ ਗਿਣਤੀ ਆਗੂਆਂ ਨੂੰ ਅਰੈਸਟ ਕੀਤਾ। ਪੰਜਾਬ 'ਚ, ਹਰਿਆਣੇ 'ਚ ਵੱਡੇ ਵੱਡੇ ਸਾਰੇ ਲੀਡਰ ਸੀ ਜਿਹੜੇ ਲਗਭਗ ਉਹਨਾਂ 'ਚੋਂ ਵੱਡਾ ਹਿੱਸਾ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਸੀ ਕਿ ਮੁੱਦਾ ਵੱਡਾ ਹੈ, ਲੰਮਾ ਸਮਾਂ ਪਊਗਾ। ਇਸ ਗੱਲ 'ਚ ਸਾਫ਼ ਨਲਾਇਕੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਝਲਕਦੀ ਹੈ ਉਹ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਅਸੀਂ ਤਾਂ ਲੋਕਾਂ ਨੂੰ ਹੜ੍ਹ ਨਾਲ ਸੰਬੰਧਿਤ ਜਿਹੜੇ ਮਸਲੇ ਆ ਉਹ ਸੋਲਵ ਕਰਤੇ, ਮਾਮਜਾ ਦੇਣ ਨੂੰ ਤਿਆਰ ਆ। ਦੂਜਾ ਇਹ ਕਹਿ ਰਹੀ ਆ ਪੰਜਾਬ ਸਰਕਾਰ 18 ਦੀ ਮੀਟਿੰਗ ਦੇ ਵਿੱਚ ਵੀ ਕੇਂਦਰ ਕਹਿ ਰਹੀ ਅਸੀਂ ਮਾਮਜਾ ਹੋਰ ਵਧਾ ਦਈਏ। ਸਵਾਲ ਹੈ ਵੀ ਕੇਂਦਰ ਦੇ ਖਿਲਾਫ ਅੰਦੋਲਨ ਹੈ ਤੇ ਲੌਂਗੋਵਾਲ ਦੇ ਲੋਕਾਂ ਨੂੰ ਤੁਸੀਂ ਘਰਾਂ ਚੋਂ ਨਿਕਲ ਨਹੀਂ ਦਿੰਦੇ, ਆਸ-ਪਾਸ ਦੇ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਵੱਲ ਜਾਣ ਨਹੀਂ ਦਿੰਦੇ ਤੇ ਤੁਸੀਂ ਸਾਡੇ ਤੇ ਡਾਂਗਾ ਭਰਾਉਂਦੇ ਹੋ। ਤੇ ਇੰਨਾ ਜ਼ਬਰ ਜਿਹੜਾ ਕੀਤਾ ਹੈਗਾ ਲੌਂਗੋਵਾਲ ਦੇ ਵਿੱਚ ਅਤੀ ਨਿੰਦਣਯੋਗ ਹੈ। ਪੰਜਾਬ ਸਰਕਾਰ ਦੀ ਕਾਰਵਾਈ, ਇਹਨਾਂ ਦੀ ਪੁਲਿਸ ਦੀ ਇੰਨੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਪੁਲਿਸ ਵੱਲੋਂ, ਸਾਡੀਆਂ ਔਰਤ ਭੈਣਾਂ ਸ਼ਾਮਲ ਸੀ, ਸਾਡੇ ਸਾਧਨ ਤੋੜੇ ਗਏ। ਯਾਰ ਐਡੀ ਕੀ ਅਸੀਂ ਜਾ ਕੇ ਕੋਈ ਨੁਕਸਾਨ ਕਰਨਾ ਸੀ, ਅਸੀਂ ਸੜਕ ਤੇ ਜਾਣਾ ਸੀ, ਕਿਤੇ ਰੋਕ ਲੈਂਦੇ ਸਾਨੂੰ, ਅਸੀਂ ਰੁਕ ਜਾਣਾ ਸੀ, ਗੱਲਬਾਤ ਚੱਲਦੀ, ਦੇਖ ਲੈਂਦੇ ਅੱਗੇ ਕੀ ਫੈਸਲਾ ਆਉਂਦਾ। ਘਰਾਂ ਚੋਂ ਨਿਕਲਦੇ ਲੋਕਾਂ ਦੇ ਉੱਤੇ, ਇਕੱਠੇ ਹੋਏ ਲੋਕਾਂ ਦੇ ਉੱਤੇ ਡਾਂਗਾਂ ਭਰਾਉਣੀਆਂ। ਜਦੋਂ ਡਾਂਗਾਂ ਦਾ ਕਹਿਰ ਵਰਿਆ ਤੇ ਜਿਹੜੇ ਟਰੈਕਟਰਾਂ ਵਾਲੇ ਡਰਾਈਵਰਾਂ ਦੇ ਤੁਸੀਂ ਡਾਂਗਾਂ ਵੱਜਦੀਆਂ ਦੇਖੀਆਂ, ਬੱਸਾਂ ਚਲਾਉਂਦੇ ਡਰਾਈਵਰਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ, ਉਹ ਜ਼ਖਮੀ ਕੀਤੇ। ਤੇ ਫਿਰ ਬੈਲੈਂਸ ਤਾਂ ਵਿਗੜਨਾ ਹੀ ਸੀ, ਬੈਲੈਂਸ ਨੂੰ ਵਿਗਾੜਨ ਵਾਲੀ ਸਰਕਾਰ ਹੈ ਪੰਜਾਬ ਪੁਲਿਸ। ਦੂਸਰੇ ਪਾਸੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਠੀ ਚਾਰਜ ਕਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ, ਟਰੈਕਟਰ ਚੜਾਏ ਗਏ ਨੇ। ਇੱਕ ਕੱਲ੍ਹ ਦੀ ਵੀਡੀਓ ਜਿਹੜੀ ਉਹ ਬੜੇ ਧੜੱਲੇਦਾਰ ਉਸ ਨਾਲ ਵਾਇਰਲ ਹੋ ਰਹੀ ਹੈ, ਇੱਕ SHO ਜਿਹੜਾ ਕਿ ਜ਼ਖਮੀ ਕਰ ਦਿੱਤਾ ਗਿਆ ਸੁਨਾਮ ਥਾਣੇ ਦਾ। ਦੇਖੋ ਅਕਸਰ ਜਦੋਂ ਇਹੋ ਜਿਹੇ ਆਪਾਂ ਇਹ ਦੇਖੋ ਵੀ ਬੈਲੈਂਸ ਕਿਹਨੇ ਪੈਦਾ ਕੀਤਾ, ਇਹਨੇ ਟਕਰਾਅ ਵਾਲੀ ਸਥਿਤੀ ਕਿਹਨੇ ਪੈਦਾ ਕੀਤੀ, ਉਹ ਪੁਲਿਸ ਨੇ ਪੈਦਾ ਕੀਤੀ। ਜਦੋਂ ਹਾਲਾਤ ਜਾਣ ਬੁੱਝ ਕੇ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ ਘਰੇ ਜਾ ਕੇ, ਫਿਰ ਹਾਲਾਤ ਜਦੋਂ ਵਿਗੜਦੇ ਉਹ 'ਚ ਦੇਖੋ ਪੁਲਿਸ ਮੁਲਾਜ਼ਮਾਂ ਦੀ ਵੀ ਕੁਝ ਵੱਜੀਆਂ ਹੋ ਸਕਦੀਆਂ, ਨਹੀਂ ਪਤਾ, ਮੈਂ ਤਾਂ ਅਜੇ ਮਿਲਿਆ ਨਹੀਂ। ਕਿਸਾਨ ਸਬਰ ਸਭ ਤੋਂ ਮਾੜੀ ਗੱਲ ਵੀ ਜਿਹੜੇ ਕਿਸਾਨ ਦੀ ਮੌਤ ਹੋਈ, ਇਹ ਘਾਟਾ, ਐਡਾ ਵੱਡਾ ਘਾਟਾ ਸਾਨੂੰ ਪਵਾ ਦਿੱਤਾ ਪੁਲਿਸ ਨੇ। ਕੀ ਲੋੜ ਪਈ ਸੀ ਸਾਡੇ ਡਰਾਈਵਰਾਂ ਦੇ ਡਾਂਗਾ ਮਾਰਨ ਦੀ, ਕੀ ਲੋੜ ਪਈ ਸਾਡੀਆਂ ਬੱਸਾਂ ਭੰਨਣ ਦੀ, ਜਦੋਂ ਸਾਡੀ ਲੀਡਰਸ਼ਿਪ ਖੜੀ ਆ ਮੂਹਰੇ। ਲੀਡਰਸ਼ਿਪ ਦੇ ਤਾਂ ਕੋਈ, ਜਿਹੜੀ ਮੂਹਰੇ ਲੀਡਰਸ਼ਿਪ ਹੈ ਉਹਦੇ ਤਾਂ ਕੋਈ ਕੁਛ ਵੱਜੇ ਹੀ ਨਹੀਂ ਤੇ ਪਿੱਛੋਂ ਜਾ ਕੇ ਅਟੈਕ ਕਰ ਰਹੇ ਹੈ। ਅਟੈਕ ਕਰਕੇ ਆ ਸਾਰਾ ਜਿਹੜਾ ਘਟਨਾਕ੍ਰਮ ਹੈ ਇਹਨੂੰ ਜਨਮ ਦਿੱਤਾ ਹੈ ਪੰਜਾਬ ਪੁਲਿਸ ਨੇ। ਦੂਸਰੇ ਪਾਸੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਵੀ ਬਿਆਨ ਆਏ ਨੇ, ਕਹਿੰਦੇ ਕਿ ਅਸੀਂ ਰੋਕ ਰਹੇ ਸੀ, ਉਹ ਕਹਿੰਦੇ ਸੀ ਚੜਾ ਦਿਓ, ਨੰਗਾ ਦਿਓ ਉੱਤੋਂ ਦੀ, ਕਹਿੰਦੇ ਉਹਨਾਂ ਦੀ ਆਪਦੀ ਜਿਹੜੀ ਕਿ ਹਰਕਤ ਕਰਕੇ ਇਹ ਕਿਸਾਨ ਸ਼ਹੀਦ। ਬਿਲਕੁਲ ਇਸ ਤੱਥ ਦਾ ਜਵਾਬ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਦੇ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਘਰਾਂ ਚੋਂ ਨਿਕਲ ਕੇ ਟੋਲ ਪਲਾਜ਼ਿਆਂ ਤੱਕ ਆ ਗਏ। ਇਹ ਘਟਨਾ ਕਿਤੇ ਨਹੀਂ ਵਾਪਰੀ ਤੇ ਲੌਂਗੋਵਾਲ ਦੇ ਲੋਕ ਲੌਂਗੋਵਾਲ ਚੋਂ ਨਿਕਲ ਨਹੀਂ ਦਿੱਤੇ ਤੇ ਲੌਂਗੋਵਾਲ 'ਚ ਅਟੈਕ ਕੀਤਾ। ਇਹ ਵੀ ਇਹੀ ਕਹਿ ਰਹੇ ਸੀ ਕਿ ਜੇ ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਸਾਨਾਂ ਨੂੰ, ਲੋਕਾਂ ਨੂੰ ਟੋਲ ਪਲਾਜ਼ਿਆਂ ਤੱਕ ਜਾਣ ਦੀ ਖੁੱਲ੍ਹ ਦਿੱਤੀ ਹੈ, ਸਾਨੂੰ ਕਿਉਂ ਨਹੀਂ ਸੰਗਰੂਰ 'ਚ ਫੈਸਲਾ ਵੱਖਰਾ ਕਿਉਂ? ਸੰਗਰੂਰ ਦੇ ਵਿੱਚ ਵੱਖਰਾ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦਾ ਜ਼ਿਲ੍ਹਾ ਸੀ। ਮੁੱਖ ਮੰਤਰੀ ਦੀ ਹਦਾਇਤ ਇਹ ਸੀ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਮਾਮਜੇ ਵਾਲੇ ਮਸਲੇ ਤੇ ਕੋਈ ਕਿਸਾਨ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ। ਇਹਦਾ ਮਤਲਬ ਮੱਥ ਕੇ ਮੁੱਖ ਮੰਤਰੀ ਦਾ ਖੁਦ ਕਹਿੰਦਾ ਮੈਂ ਮੁਆਵਜ਼ਾ ਦੇਵਾਂ, ਬੱਕਰੀ ਮਰੀ ਦੇ ਪੈਸੇ ਦੇਵਾਂ, ਮੁਰਗੀ ਮਰੀ ਦੇ ਦੇਵਾਂ, ਕੱਦੂ ਦੇ ਪੈਸੇ ਦੇਵਾਂ, ਕਿਸਾਨਾਂ ਦੇ ਹੱਕ 'ਚ ਖੜਾਂਗਾ। ਦੇਖੋ ਦੋ ਗੱਲਾਂ ਹੈ, ਕਹਿਣੀ ਤੇ ਕਰਨੀ ਦਾ ਅੰਤਰ ਦੇਖਣਾ ਹੁੰਦਾ ਆਪਾਂ ਨੇ। ਮੈਨੂੰ ਇਹ ਦੱਸ ਦਿਓ
ਜਦੋਂ ਗੜੇਮਾਰੀ ਹੋਈ ਮੁੱਖ ਮੰਤਰੀ ਪੈਸੇ ਦੇ ਦਿੰਦਾ, ਅਸੀਂ ਮੰਨ ਲੈਂਦੇ। ਜਦੋਂ ਗੁਲਾਬੀ ਸੁੰਡੀ ਨਰਮੇ ਨੂੰ ਪਈ, ਜੇ ਉਹਨਾਂ ਦਾ ਮਾਮਜਾ ਮਿਲ ਜਾਂਦਾ ਸੀ ਭਰੋਸਾ ਕਰ ਦਿੰਦੇ ਵੀ ਮੁੱਖ ਮੰਤਰੀ ਮਾਮਜਾ ਇਹ ਵੀ ਦੇ ਦੂਗਾ। ਜੇ ਉਹ ਨਹੀਂ ਦਿੱਤਾ ਤਾਂ ਦਾਅਵਾ ਕਿਵੇਂ ਕਰ ਸਕਦੇ ਮੁੱਖ ਮੰਤਰੀ ਕਿ ਮੈਂ ਮਾਮਜਾ ਦੇ ਦੂੰ? ਯਕੀਨ ਕਿਵੇਂ ਕਰ ਲਈਏ? ਪਿਛਲੇ ਦਿਨਾਂ ਨਹੀਂ, ਇੱਕ ਮਿੰਟ, ਯਕੀਨ ਕਿਵੇਂ ਕਰ ਲਈਏ? ਜਿਹੜੇ ਅੱਜ ਤੁਸੀਂ ਸਾਨੂੰ ਵੀਰ ਸਾਡੇ ਚੈਨਲਾਂ ਰਾਹੀਂ ਦਿਖਾ ਰਹੇ ਹੋ, ਜਿਹੜੇ ਬੰਨਾਂ ਦੇ ਉੱਤੇ ਸਾਡੇ ਟਰੈਕਟਰ ਲੱਗੇ ਐ, ਉਹਨਾਂ ਨੂੰ ਤੇਲ ਦੀ ਜਿਹੜੀ ਗਹਾਰ ਲਾ ਰਹੇ ਆ ਕਿਸਾਨ ਕਿ ਮੇਰੀ ਜ਼ਮੀਨ 'ਚ ਵੱਟੇ ਪੈ ਗਏ, ਕੋਈ ਮੇਰੀ ਮਦਦ ਲਈ ਆਵੇ ਹੱਥ ਬੰਨ੍ਹ ਕੇ, ਕੋਈ ਤੇਲ ਭੇਜੇ। ਜੇ ਸਰਕਾਰ ਖੜੀ ਹੁੰਦੀ ਬਾਈ ਉਹਨਾਂ ਨਾਲ, ਫਿਰ ਉਹਨਾਂ ਨੂੰ ਮਦਦ ਮੰਗਣ ਦੀ ਕੀ ਲੋੜ ਸੀ? ਤੇਲ ਤਾਂ ਪੰਜਾਬ ਦੇ ਲੋਕ ਭੇਜ ਰਹੇ ਨੇ, ਕਿੱਥੇ ਸਰਕਾਰ? ਮੁੱਖ ਮੰਤਰੀ ਕਿਸ਼ਤੀਆਂ 'ਚ ਤੁਰਿਆ ਫਿਰਦਾ, ਕਹਿੰਦਾ ਮੈਂ ਲੈ ਕੇ ਆ ਗਿਆ, ਬਸ ਫਿਕਰ ਨਾ ਕਰੋ ਮੈਂ ਪਹੁੰਚ ਗਿਆ, ਇਦਾਂ ਦੀਆਂ ਗੱਲਾਂ ਕਰਦਾ। ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵੇ, ਜ਼ਮੀਨੀ ਗਰਾਊਂਡ ਤੇ ਲੋਕ ਜਾਣਦੇ ਆ ਇਹ ਸੱਚ ਕੀ ਹੈ, ਸੱਚ ਨਹੀਂ ਹੈ। ਹੋਰ ਕੀ ਸੱਚ ਆ? ਸੱਚ ਕਿਉਂਕਿ ਜਦੋਂ ਅਸੀਂ ਬਲਕਾਰ ਸਿੱਧੂ ਦੇ ਨਾਲ ਮਿਲਦੇ ਆ, ਐਮਐਲਏ ਦੇ ਨਾਲ, ਉਹ ਕਹਿੰਦੇ ਅਸੀਂ ਮੁਆਵਜ਼ਾ ਪਾਤਾ, ਜਿਹੜੀ ਰਾਸ਼ੀ ਬਣਦੀ ਆ ਉਹ ਪਾਤੀ, ਕਹਿੰਦੇ ਕਿਸਾਨਾਂ ਦੇ ਖਾਤਿਆਂ 'ਚ ਜਿਹੜੀ ਗੜੇਮਾਰੀ ਦੀ ਨੁਕਸਾਨ ਹੋਇਆ ਸੀਗਾ ਫਸਲਾਂ ਦਾ। ਦੇਖੋ, ਸਾਰੀ ਡਰਾਮੇਬਾਜ਼ੀ ਹੈ ਇਹ ਡਰਾਮੇਬਾਜ਼ੀ ਤੋਂ ਸਿਵਾਇਆ ਕੁਝ ਨਹੀਂ ਹੈ। ਅਗਲਾ ਜਿਹੜਾ ਸਵਾਲ ਇਹ ਹੈ, ਸੱਚ ਇਹਦੇ 'ਚ ਇਹ ਹੈ ਵੀ ਮੁੱਖ ਮੰਤਰੀ ਪੰਜਾਬ ਦਾ ਬਦਲਣ ਨਾਲ, ਪੰਜਾਬ ਦੀ ਪਾਰਟੀ ਬਦਲਣ ਨਾਲ ਬਦਲਾਅ ਕੋਈ ਨਹੀਂ। ਉਨੇ ਹੀ ਜ਼ਬਰ ਹੈ, ਉਸੇ ਤਰ੍ਹਾਂ ਹੀ ਕਿਸਾਨ ਲਹਿਰਾਂ ਦੇ ਉੱਤੇ ਲਾਠੀ ਚਾਰਜ ਹੋ ਰਿਹਾ, ਉਸੇ ਤਰ੍ਹਾਂ ਹੀ ਸਾਧਨ ਟੁੱਟ ਰਹੇ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦੇ ਕਾਤਲ ਕੀਤੇ ਜਾ ਰਹੇ ਆ, ਉਹਨਾਂ ਨੂੰ ਲੱਤੜਿਆ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਬੰਦੇ ਗ੍ਰਿਫਤਾਰ ਹੋ ਰਹੇ ਹੈ। ਉਸੇ ਤਰ੍ਹਾਂ ਹੀ ਜਿਹੜਾ ਕਹਿੰਦੇ ਸੀ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਬੜਾ ਰੌਲਾ ਹੈ, ਹੁਣ ਮੰਗਾਂ ਜ਼ਿਆਦਾ ਕੇਂਦਰ ਨਾਲ ਸੰਬੰਧਿਤ ਨੇ, ਐਮਐਸਪੀ ਹੋ ਗਈ ਜਾਂ ਇਹ ਮਾਮਜੇ ਦੀ ਮੰਗ ਹੋ ਗਈ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ, ਤੇ ਮਦਦ ਕੇਂਦਰ ਦੀ ਕਰ ਰਹੀ ਹੈ ਪੰਜਾਬ ਸਰਕਾਰ। ਅਸੀਂ ਤਾਂ ਇਹਨਾਂ ਮੰਗਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਰਾਜਾਂ ਦੇ ਕਿਸਾਨ ਆਉਂਦੇ ਆਪਦੀਆਂ ਮੰਗਾਂ ਉਭਾਰਦੇ। ਰਾਜਪਾਲ ਨੂੰ ਕੇਂਦਰਤ ਅੰਦੋਲਨ ਸੀ ਤੇ ਰਾਜਪਾਲ ਸਾਡਾ ਕੇਂਦਰ ਨਾਲ ਗੱਲ ਕਰਾਉਂਦਾ, ਪੰਜਾਬ ਸਰਕਾਰ ਨੂੰ ਕੀ ਤਕਲੀਫ ਸੀ ਬਾਈ ਇਹਦੀ? ਪੰਜਾਬ ਸਰਕਾਰ ਚੁਣਨ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਸਾਨਾਂ ਦਾ ਹੀ ਸੀ। ਬਦਲਾਅ ਕਿਸਾਨ ਹੀ ਚਾਹੁੰਦੇ ਸੀ ਕਿ ਪਹਿਲਾਂ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਹੁਣ ਅਸੀਂ ਬਦਲਾਅ ਲਿਆ ਕੇ ਆਮ ਆਦਮੀ ਲੈ ਆਈਏ। ਉਹ ਲੋਕਾਂ ਦੇ ਅੰਦਰ ਇਹ ਲੱਗਦਾ ਸੀ ਲੋਕਾਂ ਨੂੰ ਵੀ ਸ਼ਾਇਦ ਭਗਵੰਤ ਮਾਨ ਗੱਲਾਂ ਜਿੱਡੀਆਂ ਵੱਡੀਆਂ ਕਰਦਾ ਪੰਜਾਬ ਦਾ ਕੁਝ ਵੱਖਰਾ ਕਰੂਗਾ, ਪਰ ਇਹਨਾਂ ਗੱਲਾਂ ਨੇ ਲੋਕਾਂ ਦੇ ਸਾਹਮਣੇ ਉਹ ਸਾਬਤ ਕਰ ਦਿੱਤਾ ਕਿ ਜਿਹੜੀ ਮਰਜ਼ੀ ਪਾਰਟੀ ਬਣਾ ਲਓ, ਇਹਨਾਂ ਦੀ ਨੀਤੀਆਂ, ਇਹਦਾ ਮਤਲਬ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਮੁੱਖ ਮੰਤਰੀ ਪੰਜਾਬ ਦਾ। ਜੇ ਐਮਐਸਪੀ ਲੈਣ ਦੇ ਹੱਕ 'ਚ ਹੁੰਦਾ ਇਹ ਅੰਦੋਲਨ ਨੂੰ ਛੋਟ ਦਿੰਦਾ ਕਰਨ ਦੀ, ਇੰਨਾ ਜ਼ਬਰ ਨਹੀਂ ਸੀ ਕਰਦਾ। ਜੇ ਸਾਡੇ ਹੜ੍ਹਾਂ ਨਾਲ ਸੰਬੰਧਿਤ ਮੁੱਦੇ ਸੀ, ਸਾਡੀ ਮੰਗ ਸੀ ਬਹੁਤ ਵੱਡੀ ਕਿ ਆਈ ਵਾਰ ਸਾਡੇ ਤੇ ਹੜ੍ਹ ਆ ਜਾਂਦੇ ਆ, ਸਾਡਾ ਨੁਕਸਾਨ ਕਰ ਜਾਂਦੇ ਆ, 20 ਸਾਲ ਸਾਡੇ ਪਰਿਵਾਰ ਨਹੀਂ ਉੱਠਦੇ, ਉਹਨਾਂ ਇਲਾਕਿਆਂ 'ਚ ਰਿਸ਼ਤੇ ਹੋਣੋਂ ਹਟ ਜਾਣਗੇ, ਇੰਨੀ ਆਰਥਿਕਤਾ ਡਾਊਨ ਹੋ ਜਾਏਗੀ, ਖੁਦਕੁਸ਼ੀਆਂ ਵਧਣਗੀਆਂ। ਉਹ ਏਰੀਏ ਦਾ ਕੋਈ ਬੁਨਿਆਦੀ ਹੱਲ ਲੈਣਾ ਹੈ ਕੇਂਦਰ ਤੋਂ ਕਿ ਉਹਨਾਂ ਦਰਿਆਵਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਕੁਦਰਤ ਦੀ ਮਾਰ ਹੈ, ਕੋਈ ਕੁਦਰਤ ਦੀ ਮਾਰ ਕਹਿਣ ਦੀ ਬਜਾਏ ਉਸ ਪਾਣੀ ਨੂੰ ਇੱਕ ਕੁਦਰਤ ਦੀ ਦਾਤ ਸਮਝ ਕੇ ਵਰਤੋਂ 'ਚ ਕਿਵੇਂ ਲਈਏ, ਇਹੋ ਜਿਹੇ ਪ੍ਰੋਜੈਕਟਾਂ ਦੀ ਯੋਜਨਾ ਦੀ ਮੰਗ ਸੀ ਸਾਡੀ ਇਸ ਅੰਦੋਲਨ ਦੀ, ਅੱਜ ਵੀ ਹੈ, ਸਟੈਂਡ ਕਰਦੇ ਹਾਂ। ਮਤਲਬ ਜੇ ਇੰਨੀਆਂ ਬੁਨਿਆਦੀ ਮੰਗਾਂ ਨੂੰ ਜਿਹੜੀਆਂ ਲੋਕਾਂ ਦੇ ਪੱਖੀ ਹੈ, ਪੰਜਾਬ ਦਾ ਮੁੱਖ ਮੰਤਰੀ ਰੋਲਣਾ ਚਾਹੁੰਦਾ ਹੈ, ਪੁਲਿਸ ਦੀ ਤਾਕਤ ਤੇ ਹਕੂਮਤ ਦੇ ਨਸ਼ੇ ਨਾਲ ਡਾਂਗ ਨਾ ਦਬਾਉਣਾ ਚਾਹੁੰਦਾ ਹੈ, ਕਿਵੇਂ ਕਹਿ ਸਕਦੇ ਆ ਪੰਜਾਬ ਅਸਤੈਸੀ ਹੈ ਪੰਜਾਬ ਦਾ ਮੁੱਖ ਮੰਤਰੀ? ਮੁੱਖ ਮੰਤਰੀ ਗੁਜਰਾਤ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਜੇਕਰ ਕਿਸੇ ਹੋਰ ਸਟੇਟ 'ਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗੇ ਆ। ਫਿਰ ਰੰਗਲਾ ਪੰਜਾਬ ਕੀ ਆ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ? ਰੰਗਲਾ ਦੇਖੋ, ਪੰਜਾਬ ਤਾਂ ਬਣੂਗਾ ਜੇ ਪੰਜਾਬ ਦੇ ਅੰਦਰ ਜਿੰਨਾ ਵਿਕਾਸ ਦਾ ਮਾਡਲ ਹੈ ਉਹ ਲੋਕ ਪੱਖੀ ਹੋਊਗਾ, ਕੁਦਰਤ ਪੱਖੀ ਹੋਊਗਾ। ਗੱਲਾਂ ਨਾਲ ਰੰਗਲਾ ਨਹੀਂ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ। ਸਾਡੀ ਇਸ ਗੱਲ ਤੇ ਬਹਿਸ ਹੋਈ ਹੈ 18 ਤਰੀਕ ਨੂੰ ਵੀ ਜਿਹੜੇ ਤੁਹਾਡੇ ਵਿਕਾਸ ਦੇ ਮਾਡਲ ਦੇ ਉੱਤੇ ਪੰਜਾਬ ਦੀਆਂ ਸੜਕਾਂ ਬਣੀਆਂ ਨੇ, ਪੰਜਾਬ ਦੀਆਂ ਨਹਿਰਾਂ ਬਣੀਆਂ ਨੇ ਉੱਚੀਆਂ, ਇਹਨਾਂ ਨੇ ਸਾਡੇ ਪਿੰਡ ਡੋਬਤੇ, ਤੁਹਾਡੇ ਕਿੱਥੇ ਨੇ ਇੰਜੀਨੀਅਰ? ਤੇ ਜਦੋਂ ਪੰਜਾਬ ਨੂੰ ਪਾਣੀ ਦੀ ਲੋੜ, ਹਰਿਆਣੇ ਨੂੰ ਪਾਣੀ ਦੀ ਲੋੜ, ਰਾਜਸਥਾਨ ਨੂੰ ਪਾਣੀ ਦੀ ਲੋੜ, ਨਹਿਰਾਂ ਬੰਦ ਇਸ ਕਰਕੇ ਕਿ ਇਹਨਾਂ 'ਚ ਮਿੱਟੀ ਘੱਟਾ ਜਾਂਦਾ। ਦੱਸੋ ਤੁਹਾਡੇ ਇੰਜੀਨੀਅਰ ਕਿੱਥੇ ਨੇ ਜਿਨ੍ਹਾਂ ਤੋਂ ਹਜੇ ਤੱਕ ਬਾਰਿਸ਼ਾਂ ਦੇ ਦੌਰਾਨ ਮਿੱਟੀ ਘੱਟਾ ਰੋਕਣ ਦਾ ਕੋਈ ਪ੍ਰੋਜੈਕਟ ਨਹੀਂ ਲੱਗਿਆ? ਇਹੀ ਗੱਲ ਪੁੱਛੀ ਗਈ ਸੀ ਐਮਐਲਏ ਤੋਂ, ਗੁਰਪ੍ਰੀਤ ਸਿੰਘ ਬਨਾਲੀ ਤੋਂ। ਉਹ ਕਹਿੰਦੇ ਜੇਕਰ ਕਹਿੰਦੇ ਅਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਤਾ ਤਾਂ ਐਡੇ ਐਡੇ ਸਿਲਟ ਚੜ ਜੂ ਨਹਿਰਾਂ 'ਚ ਤੇ ਗਾਂਹ ਜਾ ਕੇ ਨਹਿਰਾਂ ਟੁੱਟ ਜਾਣਗੀਆਂ, ਸਾਰਾ ਪੰਜਾਬ ਡੁੱਬ। ਇਹ ਸੱਚ ਹੈ। ਕੀ ਇਹ ਬਹਾਨਾ ਲਾ ਕੇ ਆਈ ਵਾਰੀ ਨਹਿਰਾਂ ਬੰਦ ਕਰਿਆ ਕਰੋਗੇ ਹੜ੍ਹਾਂ ਦੇ ਦਿਨਾਂ 'ਚ? ਕੋਈ ਪ੍ਰੋਜੈਕਟ ਸਥਾਪਿਤ ਕਰੋਗੇ ਵੀ ਮਿੱਟੀ ਅੱਡ ਹੋਵੇ, ਪਾਣੀ ਅੱਡ ਹੋਵੇ ਤੇ ਨਹਿਰਾਂ ਚੱਲਦੀਆਂ ਰਹਿਣ? ਸਾਡੀ ਮੰਗ ਸੀ। ਤੁਹਾਡੀ ਮੰਗ ਸੀ ਫਿਰ ਪੂਰਾ ਪੰਜਾਬ ਜਿਹੜਾ ਡੁੱਬ ਜਾਂਦਾ? ਜੇਕਰ ਜਿਵੇਂ ਉਹਨਾਂ ਦੀ ਗੱਲ ਜਾਇਜ਼ ਆ, ਉਹ ਕਹਿੰਦੇ ਕਿ ਜੇ ਸਿਲਟ ਚੜ ਗਈ 5-5 ਕਿਲੋਮੀਟਰ ਤੇ ਜਾ ਕੇ ਨਹਿਰਾਂ ਓਵਰਫਲੋ। ਸਵਾਲ ਇਹ ਨਹੀਂ ਵੀ ਤੁਸੀਂ ਇਹਦੇ ਤੇ ਕਰ ਕੀ ਰਹੇ ਹੋ, ਸਵਾਲ ਇਹ ਹੈ ਵੀ ਆਈ ਵਾਰੀ ਸਾਨੂੰ ਡੁੱਬਿਆ ਕਰੋਗੇ? ਉਹ ਤਾਂ ਕਹਿੰਦੇ ਪਹਿਲਾਂ ਘੱਗਰ 20 ਫੁੱਟ ਤੇ ਟੁੱਟਦਾ ਸੀ, ਇਸ ਵਾਰ 25 ਤੇ ਟੁੱਟ ਗਿਆ। ਕਹਿੰਦੇ ਅਸੀਂ ਆਹ ਕੁਛ ਕਰਿਆ। ਦੇਖੋ, ਉਹਨਾਂ ਦੇ ਕਰਨ ਨਾਲ ਕੁਛ ਨਹੀਂ, ਉਹਨਾਂ ਨੇ ਕੋਈ ਘੱਗਰ ਦੇ ਸਾਰਾ ਸਰਵਾ ਕਰਕੇ ਆਇਆ, ਕੋਈ ਸਫਾਈ ਨਹੀਂ ਕਰਾਈ,
ਕੋਈ ਬੰਨ ਨਹੀਂ ਮਜ਼ਬੂਤ ਕਰੇ ਉਹਨਾਂ ਨੇ, ਤਾਂ ਹੁਣ ਤੱਕ ਨਹੀਂ ਕੋਈ ਬੰਨ। ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਕੋਈ ਪਾਣੀ ਦੀ ਯੋਜਨਾ ਨਹੀਂ ਕਰੀ। ਮਤਲਬ ਕੀ ਹੈ, ਗੱਲਾਂ ਬਾਤਾਂ ਨੇ, ਗੱਲਾਂ ਬਾਤਾਂ ਨਾਲ ਸਰਕਾਰਾਂ ਕੁਛ ਨਹੀਂ ਕਰਦੀਆਂ ਆਉਂਦੀਆਂ ਜਿੰਨਾ ਚਿਰ ਲੋਕ ਲੜਦੇ ਨਹੀਂ। ਇਹ ਘੱਗਰ ਦੇ ਨਾਂ ਦੇ ਉੱਤੇ ਸਿਆਸਤ ਹੁੰਦੀ ਨੂੰ ਕਿੰਨੀਆਂ ਪਾਰਟੀਆਂ, ਇੱਕ ਪਾਰਟੀ ਨਹੀਂ ਉਹਦੀ ਦੋਸ਼ੀ ਹੈਗੀ, ਸਾਰੀਆਂ ਪਾਰਟੀਆਂ ਦੋਸ਼ੀ ਨੇ। ਸਿਆਸਤ ਹੁੰਦੀ ਰਹੀ ਹੈ, ਕੱਖ ਨਹੀਂ ਨਿਕਲਿਆ। ਪੰਜਾਬ ਦੇ ਵਿੱਚੋਂ ਕਿਸਾਨ ਗ੍ਰਿਫਤਾਰ ਕੀਤੇ ਗਏ, ਹਰਿਆਣੇ ਦੇ ਵਿੱਚ ਕਿਸਾਨਾਂ ਤੇ ਅਟੈਕ ਹੋਇਆ, ਹਰਿਆਣੇ ਦੇ ਵਿੱਚੋਂ ਕਿਸਾਨਾਂ ਨੂੰ ਚੁੱਕ ਲਿਆ ਗਿਆ ਘਰਾਂ ਦੇ ਵਿੱਚੋਂ ਜਬਰੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਹਰਿਆਣੇ ਦੇ ਵਿੱਚ ਇੱਕ ਕਿਸਾਨ ਨੌਜਵਾਨ ਦੀ ਜਿਹੜੀ ਕਿ ਲੱਤ ਕੱਟੀ ਗਈ ਹੈ। ਬਿਲਕੁਲ ਬਿਲਕੁਲ, ਉਹ ਮੋਹਾਲੀ ਜ਼ਿਲ੍ਹੇ ਨਾਲ ਸੰਬੰਧਿਤ ਕਿਸਾਨ ਮੁੰਡਾ ਸਾਡੇ ਪੰਜਾਬ ਦਾ ਹੀ ਸੀ, ਪਰ ਉਹ ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਸੀ, ਉਹਦੀ ਨੌਜਵਾਨ ਦੀ ਲੱਤ ਕੱਟੀ ਗਈ, ਇਹ ਸੱਚ ਹੈ। ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਲੀਡਰਸ਼ਿਪ ਅੰਦਰ ਬੰਦ ਹੈ ਕੀਤੀ ਹੋਈ ਵੱਡੀ ਗਿਣਤੀ। ਅੱਜ ਕਰਦੇ ਆ ਸਾਰੀ ਰਿਪੋਰਟ। ਜੇਕਰ ਪਹਿਲਾਂ ਦੀ ਵਾਂਗ ਮੁੱਖ ਮੰਤਰੀ ਦਾ ਬਿਆਨ ਇਹ ਹੈਗਾ ਕਿ ਪਹਿਲਾਂ ਵਜ੍ਹਾ ਹੁੰਦੀ ਸੀ, ਹੁਣ ਜਗ੍ਹਾ ਹੁੰਦੀ ਆ, ਫੇਰ ਕੀ ਕਰੋਗੇ? ਜਵਾਬ ਦੇਵਾਂਗੇ ਵੀ ਵਜ੍ਹਾ ਕਿਹਨੇ ਪੈਦਾ ਕੀਤੀ। ਪ੍ਰੋਗਰਾਮ 22 ਦਾ ਹੈ, ਪੁਲਿਸ ਅਟੈਕ ਕਰਦੇ 21 ਨੂੰ, ਇਹ ਵਜ੍ਹਾ ਕਿਹਨੇ ਪੈਦਾ ਕੀਤੀ? ਇਹਦਾ ਜਵਾਬ ਮੁੱਖ ਮੰਤਰੀ ਦੇ ਦੇ ਜਾਂ ਇਹਨਾਂ ਦੀ ਪੰਜਾਬ ਪੁਲਿਸ ਦੇ ਦੇ। ਇੱਕ ਸਵਾਲ ਹੋਰ ਆਖਰ ਦੇ ਵਿੱਚ ਕਰਾਂਗੇ, ਕਿਸਾਨ ਜਥੇਬੰਦੀਆਂ ਆਖਰ ਚਾਹੁੰਦੀਆਂ ਕੀ ਨੇ? ਅੰਦੋਲਨ ਐਡਾ ਵੱਡਾ ਦਿੱਲੀ ਦੇ ਵਿੱਚ ਹੋਇਆ, ਉੱਥੋਂ ਆਪਣੇ ਬੋਰੀਆਂ ਬਿਸਤਰਾ ਗੋਲ ਕਰਕੇ ਘਰਾਂ ਨੂੰ ਆ ਗਏ, ਨੌਜਵਾਨ ਕਹਿੰਦੇ ਰਹੇ ਕਿ ਹਜੇ ਹੋਰ ਬਹਿ ਜਾਓ, ਹਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਕਿਸਾਨ ਜਥੇਬੰਦੀਆਂ ਨੇ ਫੇਰ ਆਪਣੇ ਝੰਡੇ ਚੱਕ ਲਏ ਵੱਖੋ ਵੱਖਰੇ, ਇੱਥੇ ਆ ਕੇ ਖੱਟਿਆ ਕੀ? ਦੇਖੋ, ਖੱਟਣ ਵਾਲੀ ਗੱਲ ਜਿੱਥੋਂ ਤੱਕ ਹੈਗੀ ਹੈ, ਜਿਹੜਾ ਦਿੱਲੀ ਦਾ ਅੰਦੋਲਨ ਸੀ ਉਹ ਮੁੱਖ ਤੌਰ ਤੇ 3 ਕਾਲੇ ਕਾਨੂੰਨਾਂ ਦੇ ਸੰਬੰਧਿਤ ਹੀ ਸੀ। ਅਸਲ 'ਚ ਜਿਹੜੀ MSP ਦੀ ਮੰਗ ਸੀ ਉਹ ਬਾਅਦ ਦੇ ਵਿੱਚ ਨਾਲ ਜ਼ਰੂਰ ਜੁੜੀ ਹੈ, ਕੋਈ ਰੌਲਾ ਨਹੀਂ। ਪਰ ਜਿੱਡੀ ਵੱਡੀ ਮੂਵਮੈਂਟ ਉੱਥੇ ਖੜੀ ਹੋਈ, ਜਿੰਨਾ ਲੰਬਾ ਸਮਾਂ ਲੋਕ ਡਟ ਕੇ ਲੜੇ, ਉਹ ਲੜਨ ਦੇ ਨਾਲ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਕੋਈ ਪ੍ਰਾਪਤੀ ਨਹੀਂ ਉਹਦੇ ਵਿੱਚ ਕੀਤੀ। ਉਹ ਵੱਡੀ ਪ੍ਰਾਪਤੀ ਹੈ ਕਿ ਜਿੱਡੀ ਵੱਡੀ ਸਾਂਝ, ਜਿੱਡੀ ਵੱਡੀ ਗੱਲ, ਜਿੱਡੀ ਵੱਡੀ ਅਸੀਂ ਕਿਸਾਨਾਂ ਦੀ ਮੂਵਮੈਂਟ, ਖਾਸ ਕਰਕੇ ਜਿੱਡਾ ਵੱਡਾ ਪੰਜਾਬ ਦਾ ਜਿਹੜਾ ਨਾਮ ਹੈ ਦੁਨੀਆ 'ਚ ਬਣਿਆ ਵੱਖਰਾ, ਕਿ ਪੰਜਾਬ ਇੱਕ ਅਗਵਾਈ ਕਰਨ ਵਾਲੀ ਸਟੇਟ ਹੈ। ਇਹ ਵੀ ਠੀਕ ਹੈ ਦੂਜਾ ਪੱਖ ਕਿ ਆ ਕੇ ਗਿਰਾਵਟ ਵੀ ਆਈ ਬਹੁਤ ਥਾਵਾਂ ਤੇ। ਦੇਖੋ, ਜਦੋਂ ਕੋਈ ਵੱਡੇ ਅੰਦੋਲਨ ਚੱਲਦੇ ਨੇ, ਉਹ ਇੱਕ ਜਿਵੇਂ ਝਾਰਨਾ ਹੁੰਦਾ ਹੈਗਾ, ਛਾਲ ਨਹੀਂ ਹੁੰਦੀ ਹੈਗੀ, ਐ ਛਾਣ ਦਿੰਦੇ ਆ ਕੌਣ ਠੀਕ ਹੈ ਕੌਣ ਗਲਤ ਹੈ। ਕੌਣ ਜਿਹੜੇ ਠੀਕ ਹੋਣਗੇ ਬਾਈ ਜੀ ਉਹ ਦੁਬਾਰਾ ਵੀ ਲੜਨਗੇ, ਜਿਹੜੇ ਗਲਤ ਹੋਣਗੇ ਲੋਕ ਰਿਜੈਕਟ ਕਰ ਦੇਣਗੇ, ਕਿਉਂਕਿ ਉਹ ਸਾਰਾ ਕੁਝ ਦੇਖਿਆ। ਕੋਈ ਚੋਣਾਂ ਵਾਲੇ ਪਾਸੇ ਚਲਿਆ, ਕਿਸੇ ਨੇ ਕਿਸੇ ਤੇ ਕੋਈ ਇਤਰਾਜ਼ ਹੋਇਆ, ਟੁੱਟ ਭੱਜ ਹੋਈ। ਸਾਡੇ ਇਹ ਸੰਗਠਨ 'ਚ ਵੀ ਹੋਈ, VKU ਉਗਰਾਹਾਂ ਦੇ ਵਿੱਚੋਂ ਜੀ 'ਚੋਂ ਇਹ ਸੰਗਠਨ ਬਣਿਆ। ਪਰ ਐਂ ਤਾਂ ਨਹੀਂ ਹੈ ਵੀ ਘਰੇ ਬੈਠ ਗਏ, ਉਹ ਆਪਦੀ ਥਾਂ ਲੜਨ ਉਗਰਾਹਾਂ ਵਾਲੇ ਸਾਥੀ। ਅਸੀਂ ਅਲੱਗ ਹੋ ਕੇ ਲੜਾਂਗੇ ਤਾਂ ਸਹੀ। ਉਸੇ ਅੱਜ ਹੁਣ ਤੁਸੀਂ ਦੇਖੋ, ਇਹ ਕੱਲ ਦੀ ਘਟਨਾ